ਬਾਜ਼ਾਰ ਨਜ਼ਦੀਕ ਜੀਟੀ ਰੋਡ ਤੇ ਭਾਰਤ ਪੈਟਰੋਲ ਪੰਪ ਦੇ ਕਰਮਚਾਰੀਆਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਦੱਸਦੀ ਕਿ ਭਾਰਤ ਪੈਟਰੋਲ ਪੰਪ ਦੇ ਕਰਮਚਾਰੀ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬੈਂਕ ਵਿੱਚ ਆਪਣੇ ਪੈਸੇ ਜਮ੍ਹਾਂ ਕਰਵਾਉਣ ਜਾ ਰਹੇ ਸਨ। ਰਸਤੇ ਵਿੱਚ ਅਚਾਨਕ ਉਹਨਾਂ ਉੱਤੇ ਚਾਰ ਅਣਪਛਾਤੇ ਨੌਜਵਾਨਾਂ ਨੇ ਅੱਖਾਂ ਵਿੱਚ ਮਿਰਚਾਂ ਪਾ ਕੇ ਤੇਜ਼ ਤਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਉਹਨਾਂ ਕੋਲੋਂ 2,90,000 ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਦੀ ਸੂਚਨਾ ਮਿਲਦਿਆਂ ਹੀ ਥਾਣਾ ਫਿਲੌਰ ਦੇ SHO ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਕਰਮਚਾਰੀਆਂ ਨੂੰ ਫਿਲੌਰ ਦੇ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਉਹ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਜਾ ਰਹੇ ਸਨ ਤੇ ਉਹਨਾਂ ਉੱਤੇ ਅਚਾਨਕ ਚਾਰ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਉਹਨਾਂ ਕੋਲੋਂ 2,90,000 ਦੀ ਨਕਦੀ ਲੈ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਅਤੇ ਫਿਲਹਾਲ ਪੁਲਿਸ ਵੱਲੋਂ ਪੀੜਤ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੀ ਹੋਇਆ ਅੰਕਲ ਜੀ? ਕੈਸ਼ ਲੈ ਕੇ ਪੈਟਰੋਲ ਪੰਪ ਤੋਂ ਜਾ ਰਹੇ ਸੀ। ਕਿੱਥੇ ਜਾ ਰਹੇ? ਕੈਪੀਟਲ ਬੈਂਕ। ਅੱਛਾ ਜੀ। ਦੋ ਬੰਦੇ ਬਾਹਰ ਆਏ ਤੇ ਉਹਨਾਂ ਨੇ ਮਿਰਚਾਂ ਅੱਖਾਂ 'ਚ ਪਾ ਕੇ ਨਾਲ ਹੀ ਮੋਟਰਸਾਈਕਲ ਛੱਡ ਲਿਆ। ਅੱਛਾ ਜੀ। ਚਾਰ ਬੰਦੇ ਹੋਰ ਆਏ ਤੇ ਉਹਨਾਂ ਨੇ ਦਾਗ ਸੀਗੇ, ਰਾੜ ਸੀਗੇ। ਅੱਛਾ ਜੀ। ਮੈਂ ਇਹਦਾ ਆਪ ਕੀਤਾ ਤੇ ਇੱਥੋਂ ਬਚਾਲੇ ਮੜ ਦਿੱਤਾ। ਪਿਛਲੇ ਮੇਰੇ ਨਾਲ ਦੇ ਸਾਥੀ ਦੇ ਪਿੰਡੇ ਦੇ ਮਾਰੀ ਉਹਨਾਂ ਨੇ ਆਪਣਾ ਇੱਦਾਂ ਹੀ ਦਾਗ ਰੋਕ ਦਿੱਤਾ। ਠੀਕ ਹੈ ਜੀ। ਤੇ ਪੈਸੇ ਲੈ ਕੇ ਫਰਾਰ ਹੋ ਗਏ? ਫਰਾਰ ਹੋ ਗਏ। ਬੈਗ ਸੀਗਾ 3,00,000 ਰੁਪਇਆ ਸੀ। ਅੱਛਾ ਜੀ। ਤੁਸੀਂ ਕਿੰਨੇ ਜਣੇ ਸੀਗੇ? ਦੋ ਜਣੇ ਸੀ। ਸਾਡੇ ਦੋਨਾਂ ਦੇ ਸੱਟਾਂ ਲੱਗੀਆਂ? ਦੋਨਾਂ ਦੇ। ਹਾਂ। ਚਾਰ ਅਣਛਾਤੇ ਨੌਜਵਾਨ ਅੱਖਾਂ ਵਿੱਚ ਮਿਰਚਾਂ ਪਾ ਕੇ ਇਹਨਾਂ ਦੋਵਾਂ ਦੇ ਸੱਟਾਂ ਲਾ ਕੇ ਦਾਤ ਨਾਲ ਰੋਡ ਨਾਲ ਬੈਕ ਹੋ ਕੇ ਲੈ ਗਏ। ਬੈਕ 'ਚ ਇਹਨਾਂ ਮੁਤਾਬਕ 2,90,000 ਹੈ ਅਤੇ ਤਿਜੋਰੀ ਦੀਆਂ ਚਾਬੀਆਂ ਨਾਲ। ਬੰਦਿਆਂ ਦੀ ਸਿਹਤ ਠੀਕ ਹੈ, ਸਟੇਬਲ ਹੈ, ਉਹਨੇ ਬਿਆਨ ਲਿਖ ਕੇ ਕਾਰਵਾਈ ਕਰਦੇ ਹਾਂ, ਬਾਕੀ ਇਨਵੈਸਟੀਗੇਸ਼ਨ ਸਾਰੇ ਖਿਲਾਫ ਹੋ ਗਏ। ਗੁਰਾਇਆ ਤੋਂ ਸਤਵਿੰਦਰ ਜੰਡੂ ਦੀ ਰਿਪੋਰਟ। ऑल वर्ल्ड ओपन चैलेंज 17 टाइम गोल्ड मेडलिस्ट मियां रफीक मोहम्मद पंडित मौलवी बेगम तांत्रिक इन चोरा ठगा तो सावधान। स्पेशलिस्ट वशीकरण सट्टा नंबर लव मैरिज पति पत्नी च अनबन विदेश च पक्का होना कारोबार दा ना चलना सिर्फ 31 घंटिया विच समाधान। फ्री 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 मियां रफीक मोहम्मद मोबाइल 84374 94 648 84374 94 648। देश दुनिया की हर वड्डी खबर के लिए हुणे डाउनलोड करो नंबर 1 न्यूज़ ऐप दैनिक सवेरा टाइम्स।